ਕਵਤਾ ਹੈ ਇੱਕ ਐਵੀ ਹਿੰਦੁਸਤਾਨ ਇੱਕ ਐਵੀ ਹਿੰਦੁਸਤਾਨ ਮੈਂ ਤੇ ਮੇਰੀ ਕਵਤਾ ਜਦੋਂ ਇਸ ਸ਼ਹਿਰ ਦੇ ਬਰੇਤਿਆਂ ਤੇ ਆਣ ਉਤਰੇ ਤਾਂ ਅਸੀਂ ਦੋਹਾਂ ਆਪਣੀਆਂ ਆਪਣੀਆਂ ਤਲੀਆਂ ਵਿੱਚ ਆਪਣੇ ਆਪਣੇ ਵਿਗੋਚੇ ਘਟਲੇ ਸਨ ਮੈਂ ਤੇ ਮੇਰੀ ਕਵਤਾ ਜਦੋਂ ਇਸ ਸ਼ਹਿਰ ਦੇ ਬਰੇਤਿਆਂ ਤੇ ਆਣ ਉਤਰੇ ਤਾਂ ਅਸੀਂ ਦੋਹਾਂ ਆਪਣੀਆਂ ਆਪਣੀਆਂ ਤਲੀਆਂ ਵਿੱਚ ਆਪਣੇ ਆਪਣੇ ਵਿਗੋਚੇ ਘਟਲੇ ਸਨ ਤਾਂ ਕਿ ਇਸ ਅਜਨਬੀ ਸ਼ਹਿਰ ਦੇ ਫੁੱਲਾਂ ਪਹਾੜਾਂ ਤੇ ਰੂਹਾਂ ਦੇ ਵਿੱਚ ਆ ਸਕੇ ਪਰ ਹੌਲੀ-ਹੌਲੀ ਇਸ ਦਰਦ ਦੀਆਂ ਪਰਤਾਂ ਵੀ ਪਰਤਾਂ ਦਾ ਪਰਤ ਖੁੱਲਣ ਲੱਗੀਆਂ ਮੈਂ ਤੇ ਮੇਰੀ ਕਵਤਾ ਬੇਬਾਕੀ ਜਹੀ ਵਿੱਚ ਇੱਕ ਦੂਜੇ ਦੇ ਮੂੰਹ ਵੱਲ ਧੱਕਣ ਲੱਗੇ ਮੈਂ ਤੇ ਮੇਰੀ ਕਵਤਾ ਬੇਬਾਕੀ ਜਹੀ ਵਿੱਚ ਇੱਕ ਦੂਜੇ ਦੇ ਮੂੰਹ ਵੱਲ ਧੱਕਣ ਲੱਗੇ ਮਾਂ ਦਾ ਕਿਹਾ ਚੇਤੇ ਆਉਣ ਲੱਗਾ ਮਾਂ ਦਾ ਕਿਹਾ ਚੇਤੇ ਆਉਣ ਲੱਗਾ ਆਦਮੀ ਉਦਾਸ ਹੋਵੇ ਤਾਂ ਥਾਂ ਬਦਲ ਲਵੇ ਪਰ ਮੈਂ ਤਾਂ ਬਰਸਦੀਆਂ ਬਰਸਾਤਾਂ ਵਿੱਚ ਜ਼ਿੰਦਗੀ ਦੀ ਉਹੀ ਤਿਸ਼ਨਗੀ ਤੱਕੀ ਹਟੜੀਆਂ ਵਰਗੇ ਹਟੜੀਆਂ ਵਰਗੇ ਘਰਾਂ ਦੇ ਆਰ ਪਾਰ ਜ਼ਖਮੀ ਜਿਹੇ ਹਾਸਿਆਂ ਨੂੰ ਗਵਾਚੇ ਹੋਏ ਤੱਕਿਆ ਤੇ ਫਿਰ ਸਾਰੇ ਚਿਹਰੇ ਮੇਰੇ ਸਾਹਮੁਖ ਜਾਰੀ ਤੇ ਬਤਨੇ ਦਵੰਦ ਦਾ ਇੱਕ ਗਹਿਰਾ ਖਲਾ ਨਜ਼ਰ ਆਇਆ। ਬਹੁਤ ਖੂਬ। ਮਾਸੂਮ ਦੇਸੇ ਚਿਹਰਿਆਂ ਚੋਂ ਕੁਝ ਰੰਗ ਕਰਮੀਆਂ ਵਰਗੇ ਸਨ, ਕੁਝ ਸੁਪਨੇ ਵਰਗੇ, ਕੁਝ ਜਾਗਦਿਆਂ ਸਿਰਾਂ ਵਾਲੇ, ਕੁਝ ਚਿੱਟੀਆਂ ਕਪਾਦੀਆਂ ਫੁੱਟੀਆਂ ਵਰਗੇ ਤੇ ਕੁਝ ਬੜੇ بے ਮਾਸੂਮ ਦੋਸਤਾਂ ਵਰਗੇ। ਕੁਝ ਚਿੱਟੀਆਂ ਕਪਾਦੀਆਂ ਫੁੱਟੀਆਂ ਵਰਗੇ ਤੇ ਕੁਝ ਬੜੇ ਮਾਸੂਮ ਦੋਸਤਾਂ ਵਰਗੇ ਪਰ ਪਤਾ ਨਹੀਂ ਕਿਉਂ ਮਾਂ ਦਾ ਕਿਆ ਫਿਰ ਚਿੱਤੇ ਆਉਣ ਲੱਗਾ। ਤਾਂ ਪਤਾ ਨਹੀਂ ਕਿਉਂ ਮਾਂ ਦਾ ਕਿਆ ਫਿਰ ਚਿੱਤੇ ਆਉਣ ਲੱਗਾ। ਤੁਰ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ ਫਿਰ ਹਵਾ ਪਾਣੀ ਬਦਲ ਕੇ ਕੁਝ ਵੀ ਤੇ ਨਹੀਂ ਬਦਲਦਾ ਬਦਲਦੇ ਹਨ ਤਾਂ ਰੁੱਤਾਂ ਦੇ ਰੰਗ ਬਦਲਦੇ ਹਨ ਬਦਲਦੀਆਂ ਹਨ ਤਾਂ ਰਿਸ਼ਤਿਆਂ ਦੀਆਂ ਤੰਦਾਂ ਜਾਂ ਬੇਰੰਗ ਖਾਬਾਂ ਦੀ ਬੇਰੰਗ ਹਯਾਤ ਜਾਂ ਬਦਲਦੇ ਹਨ ਇਸ ਸੰਗੀਨ ਦੌਰ ਵਿੱਚ ਵਫਾਦਾਰੀਆਂ ਦੇ ਮਾਪਦੰਡ ਜਾਂ ਫਿਰ ਬਦਲਦੀਆਂ ਹਨ ਸਮਿਆਂ ਦੀਆਂ ਸ਼ਿਫਟਾਂ ਬਾਕੀ ਦਾ ਸਭ ਕੁਝ ਉਹੀ ਕੁਝ ਉਹੀ ਹੈ ਮੇਰੇ ਦੋਸਤ ਜੋ ਮੈਂ ਤੇ ਮੇਰੀ ਕਾਫਤਾ ਚਰੋਕਰਾਂ ਦੂਰ ਛੱਡ ਆਇਆ ਸੰ ਬਸਲਨ ਸਿਸਕ ਦੀਆਂ ਰਾਤਾਂ ਵਿੱਚ ਸਿਸਕ ਦੇ ਰਾਤ ਦਿਨ ਤੜਕਦੀਆਂ ਮਸਲਨ ਸਿਸਕ ਦੀਆਂ ਰਾਤਾਂ ਵਿੱਚ ਸਿਸਕ ਦੇ ਰਾਤ ਦਿਨ ਤੜਕਦੀਆਂ ਉਮਰਾਂ ਨਾਲ ਤੜਕਦੇ ਮੌਸਮ ਬਦਲੀ ਤੇ ਮਹਿਸ ਹਵਾਈ ਸੀ ਨਾ ਬਦਰੀ ਤੇ ਮਹਿਸ ਹਵਾਈ ਸੀ ਨਾ ਪਰ ਮੰਦੀਆਂ ਪਰਤਾਂ ਤੇ ਉਵੇਂ ਹੀ ਮੋਹ ਭੇਜੇ ਪਰ ਮੰਦੀਆਂ ਪਰਤਾਂ ਤੇ ਉਵੇਂ ਹੀ ਮੋਹ ਭੇਜੇ ਨਿਗ ਤੋਂ ਵਿਰਵੇ ਸਨ ਪੌਫਟੇ ਤੋਂ ਲੈ ਕੇ ਰਾਤ ਦੀਆਂ ਖੋਫ ਜਿਹਾ ਤਨਹਾਈਆਂ ਤੱਕ ਮਸ਼ੀਨਾ ਵਰਗੀਆਂ ਰੂਹਾਂ ਇਧਰੋਂ ਉਧਰ ਤੇ ਇਧਰੋਂ ਉਧਰ ਔਰ ਮੋ ਬਰ ਮਸ਼ੀਨਾ ਵਰਗੇ ਰੂਹਾਂ ਇਧਰੋਂ ਉਧਰ ਤੇ ਇਧਰੋਂ ਉਧਰ ਰੋਜ਼ ਭਟਕਦੀਆਂ ਸਨ ਮੌਤ ਵਰਗੀ ਖामोਸ਼ੀ ਛਿ ਗਰੀਆ ਇਹ ਮੰਜ਼ਰ ਹਾਸਿਆਂ ਦੇ ਜ਼ਖਮਾਂ ਨਾਲ ਭਰੀ ਇਹ ਮਾਨਵੀ ਹੋਦ ਵਰਿਆਂ ਤੋਂ ਪੱਥਰਾਂ ਨਾਲ ਪੱਥਰ ਹੋਏ ਇਨਸਾਨਾਂ ਦਾ ਚੁਗਿਰਦਾ ਤੇ ਚੁਗਿਰਦੇ ਚ ਘਰੀਆਂ ਉਪਰਾਂ ਉਪਰਾਂ ਰਿਸ਼ਤਿਆਂ ਦੀਆਂ ਬਾਤਾਂ ਸਜਰੀਆਂ ਸਵੇਰਾਂ ਚ ਘਰੇ ਸ਼ਾਮਾਂ ਦੇ ਉਦਾਸ ਚਿਹਰੇ ਆਲੀਸ਼ਾਨ ਇਮਾਰਤਾਂ ਚ ਨਜ਼ਰਬੰਦ ਅਰਮਾਨਾਂ ਦੀਆਂ ਲਾਸ਼ਾਂ ਬੇਮਰਵਤ ਸਿਰਾਂ ਚ ਘਰੇਆ ਇਹ ਵੀ ਇੱਕ ਹਿੰਦੁਸਤਾਨ ਹੈ